ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂਗੀ ਇਹ ਵਾਲਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਆਪਾਂ ਨੂੰ ਸਿਲਾਈ ਉੱਪਰ 4 ਕੁੰਡੇ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ 2 ਕੁੰਡੇ ਵੱਧ। ਚਲੋ ਜੀ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ ਬਣਾਉਣਾ। ਪਹਿਲੀ ਸਿਲਾਈ, ਪਹਿਲਾ ਕੁੰਡਾ ਆਪਾਂ ਬਿਨ ਬੁਣਿਆ ਉਤਾਰਾਂਗੇ। ਧਾਗਾ ਆਪਣੀ ਸਾਈਡ 4 ਕੁੰਡੇ ਉਲਟੇ, 1 2 3 4। धागा दूसरी साइड 4 कुंडे सीधे, 1 2 3 4। इन्हां 8 कुंडियां नूं आपां बार बार रिपीट करते जावांगे। 4 कुंडे उल्टे, धागा दूसरी साइड 4 कुंडे सीधे, धागा अपनी साइड 4 कुंडे उल्टे, धागा दूसरी साइड 4 कुंडे सीधे ते लास्ट का कुंडा भी आपां सीधा बुनांगे। दूसरी सिलाई, पहला कुंडा उतारांगे, बाकी सारी सिलाई आपां उल्टी बुन के कंप्लीट करांगे। दूसरी सिलाई, पहला कुंडा उतारांगे, धागा अपनी साइड 4 कुंडे उल्टे, 1 2 3 4। धागा दूसरी साइड, ਜਿਹੜੇ 4 कुंडे अपने कोल सीधे ने इन्हां दी केवल बदली करांगे। विचकारले कुंडे बाहर लैके आवांगे। सीधी साइड तो दूसरा कुंडा आपां पहला बुनांगे, पहला कुंडा बाद विच। फिर उल्टी साइड तो दूसरा कुंडा पहला बुनांगे ते पहला वाला कुंडा बाद विच। इस तरह धागा अपनी साइड 4 कुंडे उल्टे, धागा दूसरी साइड, इन्हां 4 कुंडियां दी फिर केवल बदली करांगे। दूसरा कुंडा पहला बुनांगे सीधी साइड तो, पहला कुंडा बाद विच। फिर उल्टी साइड तो दूसरा कुंडा आपां पहला बुनांगे, पहला वाला कुंडा बाद विच। धागा अपनी साइड 4 कुंडे उल्टे, धागा दूसरी साइड, 4 कुंडियां दी केवल बदली करांगे। दूसरा कुंडा पहला बुनांगे सीधी साइड तो, पहला कुंडा बाद विच। उल्टी साइड तो दूसरा कुंडा पहला बुनांगे ते पहला कुंडा बाद विच। लास्ट का कुंडा आपां सीधा बुनांगे। चौथी सिलाई आपां पूरी उल्टी बुन के कंप्लीट करांगे। पंजवीं सिलाई, पहला कुंडा बिन बुनिया उतारांगे, धागा अपनी साइड 4 कुंडे उल्टे बुनांगे, 1 2 3 4। धागा दूसरी साइड 4 कुंडे सीधे बुनांगे, 1 2 3 4। इन्हां 8 कुंडियां नूं आपां बार बार रिपीट करांगे। धागा अपनी साइड 4 कुंडे उल्टे, धागा दूसरी साइड 4 कुंडे सीधे, धागा अपनी साइड 4 कुंडे उल्टे, धागा दूसरी साइड 4 कुंडे सीधे ते लास्ट का कुंडा भी सीधा बुनांगे। छेवीं सिलाई पूरी उल्टी बुन के कंप्लीट करांगे।
7ਵੀਂ ਸਿਲਾਈ। ਵੈਸੇ ਇਹ ਡਿਜ਼ਾਈਨ ਆਪਣਾ 6 ਸਿਲਾਈਆਂ 'ਚ ਹੀ ਪੂਰਾ ਹੋ ਜਾਂਦਾ। 7ਵੀਂ ਸਿਲਾਈ ਦੇ ਵਿੱਚ ਇਹ ਡਿਜ਼ਾਈਨ ਦੀ ਆਪਣੀ ਦੀ ਜਗ੍ਹਾ ਚੇਂਜ ਹੋਊ। ਇਹ ਉਲਟੇ ਕੁੰਡੇ ਇੱਥੇ ਆ ਜਾਣਗੇ, ਇਹ ਪਲੇਨ ਕੁੰਡੇ ਉਲਟੇ ਕੁੰਡੇ ਵਾਲੀ ਜਗ੍ਹਾ। ਪਹਿਲਾ ਕੁੰਡਾ ਉਤਾਰਾਂਗੇ, 4 ਕੁੰਡੇ ਸਿੱਧੇ ਬੁਣਾਂਗੇ। 1 2 3 4। ਧਾਗਾ ਆਪਣੀ ਸਾਈਡ, 4 ਕੁੰਡੇ ਉਲਟੇ। 1 2 3 4। ਧਾਗਾ ਦੂਸਰੀ ਸਾਈਡ। ਇਹਨਾਂ 8 ਕੁੰਡਿਆਂ ਨੂੰ ਵਾਰ-ਵਾਰ ਰਿਪੀਟ ਕਰਦੇ ਜਾਵਾਂਗੇ। 4 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ, 4 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ, 4 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ, 4 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ ਤੇ ਲਾਸਟ ਦਾ ਕੁੰਡਾ ਸਿੱਧਾ। 8ਵੀਂ ਸਿਲਾਈ ਪੂਰੀ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਨੌਵੀਂ ਸਿਲਾਈ। ਪਹਿਲਾ ਕੁੰਡਾ ਬਿਨ ਬੁਣਿਆ ਉਤਾਰਾਂਗੇ ਤੇ 4 ਕੁੰਡਿਆਂ ਦੀ ਕੇਬਲ ਬਦਲੀ ਕਰਾਂਗੇ। ਸਿੱਧੀ ਸਾਈਡ ਤੋਂ ਪਹਿਲਾ ਕੁੰਡਾ ਛੱਡ ਕੇ ਦੂਸਰਾ ਕੁੰਡਾ ਬੁਣਾਂਗੇ ਤੇ ਪਹਿਲੇ ਕੁੰਡੇ ਨੂੰ ਬਾਅਦ ਵਿੱਚ ਬੁਣਾਂਗੇ। ਉਲਟੀ ਸਾਈਡ ਤੋਂ ਦੂਸਰਾ ਕੁੰਡਾ ਪਹਿਲਾਂ ਬੁਣਾਂਗੇ, ਪਹਿਲਾ ਕੁੰਡਾ ਬਾਅਦ ਵਿੱਚ। ਧਾਗਾ ਆਪਣੀ ਸਾਈਡ, 4 ਕੁੰਡੇ ਉਲਟੇ। 1 2 3 4। ਧਾਗਾ ਦੂਸਰੀ ਸਾਈਡ। ਇਹਨਾਂ 8 ਕੁੰਡਿਆਂ ਨੂੰ ਵਾਰ-ਵਾਰ ਰਿਪੀਟ ਕਰਦੇ ਜਾਵਾਂਗੇ। ਇਹਨਾਂ 4 ਕੁੰਡਿਆਂ ਦੀ ਕੇਬਲ ਬਦਲੀ ਕਰਾਂਗੇ। ਦੂਸਰੇ ਕੁੰਡੇ ਨੂੰ ਪਹਿਲਾਂ ਬੁਣਾਂਗੇ, ਪਹਿਲਾਂ ਵਾਲੇ ਕੁੰਡੇ ਨੂੰ ਬਾਅਦ ਵਿੱਚ। ਫਿਰ ਇਸ ਤਰ੍ਹਾਂ ਦੂਸਰੇ ਕੁੰਡੇ ਨੂੰ ਪਹਿਲਾਂ ਬੁਣਾਂਗੇ, ਪਹਿਲਾਂ ਵਾਲੇ ਕੁੰਡੇ ਨੂੰ ਬਾਅਦ ਵਿੱਚ। ਧਾਗਾ ਆਪਣੀ ਸਾਈਡ, 4 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ, 4 ਕੁੰਡਿਆਂ ਦੀ ਕੇਬਲ ਬਦਲੀ ਕਰਾਂਗੇ। ਇਸ ਦੂਸਰੇ ਕੁੰਡੇ ਨੂੰ ਅੱਗੋਂ ਦੀ ਪਹਿਲਾਂ ਬੁਣਾਂਗੇ, ਪਹਿਲਾਂ ਵਾਲੇ ਨੂੰ ਬਾਅਦ ਵਿੱਚ। ਫਿਰ ਬੈਕ ਸਾਈਡ ਤੋਂ ਦੂਸਰੇ ਕੁੰਡੇ ਨੂੰ ਪਹਿਲਾਂ ਬੁਣਾਂਗੇ, ਪਹਿਲਾਂ ਵਾਲੇ ਕੁੰਡੇ ਨੂੰ ਬਾਅਦ ਵਿੱਚ। ਧਾਗਾ ਆਪਣੀ ਸਾਈਡ, 4 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ, ਲਾਸਟ ਦਾ ਕੁੰਡਾ ਸਿੱਧਾ। 10ਵੀਂ ਸਿਲਾਈ ਪੂਰੀ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਗਿਆਰਵੀਂ ਸਿਲਾਈ। ਪਹਿਲਾ ਕੁੰਡਾ ਉਤਾਰਾਂਗੇ, 4 ਕੁੰਡੇ ਸਿੱਧੇ। 1 2 3 4। ਧਾਗਾ ਆਪਣੀ ਸਾਈਡ, 4 ਕੁੰਡੇ ਉਲਟੇ। 1 2 3 4। ਇਹਨਾਂ 8 ਕੁੰਡਿਆਂ ਨੂੰ ਆਪਾਂ ਵਾਰ-ਵਾਰ ਰਿਪੀਟ ਕਰਦੇ ਜਾਵਾਂਗੇ। ਧਾਗਾ ਦੂਸਰੀ ਸਾਈਡ, 4 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ, 4 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ, 4 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ, 4 ਕੁੰਡੇ ਉਲਟੇ, ਲਾਸਟ ਦਾ ਕੁੰਡਾ ਸਿੱਧਾ। ਪਹਿਲਾ ਕੁੰਡਾ ਉਤਾਰਾਂਗੇ। ਬਾਕੀ 12ਵੀਂ ਸਿਲਾਈ ਆਪਾਂ ਪੂਰੀ ਉਲਟੀ ਬੁਣ ਕੇ ਕੰਪਲੀਟ ਕਰਾਂਗੇ।
ਇਹਨਾਂ 12 ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਓ ਤੇ ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਓ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਥੈਂਕ ਯੂ।